Hello friends, my name is Samar Gill and I am 18 years old. मेरा हुणे IELTS का रिजल्ट आया है and I have got 7.5 bands overall and not less than 6 each. And मेरा इतने SWICS Private Limited Language Schools में इतनी ट्रेनिंग की है for 1 month. ਅਤੇ कुछ बच्चे सोच रहे हैं कि थोड़े बैंड्स नहीं आ पा रहे ने या 5 बैंड्स या 5.5 तो बढ़ नहीं पा रहे किसी एक अद्धे मॉड्यूल ਤਾਂ ਇਟਸ ਨਾਟ ਐਟ ਆਲ ਐਨ ਇੰਪੋਸੀਬਲ ਐਪ ਤੁਸੀਂ ਆਪਣਾ ਇੱਥੇ ਆਈ ਵੁੱਡ ਰეკਮੈਂਡ ਯੂ ਕਿ ਤੁਸੀਂ ਜ਼ਰੂਰ ਇੱਥੇ ਆਓ। ਇੱਥੇ ਸਾਰੇ ਵੈਲ ਸਰਟੀਫਾਈਡ ਕਾਉਂਸਲਰਸ ਨੇ ਤੇ ਤੁਹਾਨੂੰ ਬਹੁਤ ਵਧੀਆ ਕਾਉਂਸਲਿੰਗ ਇੱਥੇ ਮਿਲ ਰਹੀ ਹੈ। ਆਲਸੋ ਇੱਥੇ ਸਾਡੇ ਕੋਲ ਇਮੀਗ੍ਰੇਸ਼ਨ ਵੈਂਕੂਵਰ ਇਮੀਗ੍ਰੇਸ਼ਨ ਕੁਆਲੀਫਾਈਡ ਸਾਡੇ ਸਰ ਨੇ ਜੇਪੀ ਸਰ ਤੇ ਤੁਸੀਂ ਉਹਨਾਂ ਨੂੰ ਵੀ ਮਿਲ ਸਕਦੇ ਹੋ ਔਰ ਅਲੱਗ-ਅਲੱਗ ਕੇਸਿਸ ਨਾਲ ਡੀਲ ਕਰਦੇ ਨੇ। ਐਂਡ ਮੇਰਾ ਇੱਥੇ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਕਿ ਮੈਂ ਬਹੁਤ ਕੰਫਰਟੇਬਲ ਤੇ ਬੜੇ ਇੰਜੋਏ ਕਰਨ ਵਾਲੇ ਮੇਰੇ ਟੀਚਰਸ ਸੀਗੇ। ਮੈਨੂੰ ਬਹੁਤ ਸਪੋਰਟ ਕੀਤੀ ਉਹਨਾਂ ਨੇ ਤੇ ਡਿਫਰੈਂਟ ਜਿੱਦਾਂ ਮੈਨੂੰ ਰੀਡਿੰਗ 'ਚ ਸਭ ਤੋਂ ਜ਼ਿਆਦਾ ਪ੍ਰੋਬਲਮ ਰਹੀ ਹੈ। ਮੈਂ ਮੌਕ ਟੈਸਟ ਵੀ ਦਿੱਤਾ ਸੀ ਤਾਂ ਮੇਰੀ ਰੀਡਿੰਗ 'ਚ ਹੀ ਪ੍ਰੋਬਲਮ ਰਹੀ ਹੈ ਬਿਕੋਜ਼ ਮੇਰੇ ਤੋਂ ਪੂਰੇ ਟਾਈਮ 'ਚ ਕੰਪਲੀਟ ਨਹੀਂ ਸੀ ਹੋ ਪਾਉਂਦਾ। ਬਟ ਹਰਪ੍ਰੀਤ ਸਰ ਥੈਂਕਸ ਟੂ ਹਿਮ ਕਿ ਉਹਨਾਂ ਨੇ ਮੈਨੂੰ ਬਹੁਤ ਡਿਫਰੈਂਟ ਰੋਜ਼ ਟੈਕਨੀਕਸ ਸਿਖਾਉਂਦੇ ਸੀ। ਦ ਸਕਿਮ ਰੀਡਿੰਗ, ਹਾਊ ਟੂ ਗੋ ਫਾਸਟ ਐਂਡ ਬੀ ਇਨ ਦ ਟਾਈਮ। तो वो वधिया सीगा ते काफ़ी मॉक टेस्ट भी होंगे इतने प्रॉपर थोड़ा एक बूस्टर मिलता है, सारी वोकैब मिलते हैं। तो आई वुड रिकमेंड यू कि तुम जरूर इतने जरूर आओ एक बार अपना जो भी है IELTS ट्राई करो। ऑल्सो अपनी वीज़ा की फाइल वाली एक बार जरूर कॉन्टैक्ट करो।